ਮੈਂ ਔਰ ਮਿਸਿਜ਼ ਦੋਨੋਂ ਸੀ ਘਰ, ਕਿਸੇ ਨੂੰ ਦੱਸਿਆ ਨਹੀਂ। 11 ਵਜੇ ਦਾ ਟਾਈਮ ਸੀ, 11:15 ਦਾ ਸੀ, ਉਦੋਂ ਹੀ ਚੱਲ ਪਏ ਉੱਥੋਂ। ਲੇਕਿਨ 1.25-2 ਘੰਟੇ ਤੋਂ ਬਾਅਦ ਮੈਨੂੰ ਫੋਨ ਆਇਆ, ਜਦੋਂ ਰੋਣ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਮੈਨੂੰ, ਕਹਿੰਦੇ ਕਿ ਪ੍ਰਦੀਪ ਸਿੰਘ ਦੁਨੀਆਂ 'ਚ ਨਹੀਂ ਰਿਹਾ। ਉਹ ਕਹਿੰਦਾ ਮੰਮਾ ਨੂੰ ਨਾਲ ਲਾਇਓ, ਤੁਸੀਂ ਰੂਮ 'ਚ ਰਹਿ ਜਾਓ, ਅਸੀਂ ਛਾਉਣੀ 'ਚ ਰਹਿਣਾ ਹੁੰਦਾ, ਮੇਰੇ ਕੋਲ ਕਮਰਾ ਹੈਗਾ, ਤੁਸੀਂ ਵੀ ਕੱਲ੍ਹ ਆ ਜਾਓ, ਹੋਲਾ ਮਹੱਲਾ ਵੇਖ ਕੇ ਚੱਲ ਜਾਓ। ਬਾਹਰ ਦਾ ਚੰਗਾ ਭਵਿੱਖ ਹੋਣ ਦੇ ਕਾਰਨ, ਚੰਗਾ ਪ੍ਰਸ਼ਾਸਨ ਹੋਣ ਦੇ ਕਾਰਨ, ਇਹ ਸੋਚ ਕੇ ਮੈਂ ਵੀ ਉਹਨੂੰ ਬਾਹਰ ਭੇਜਿਆ ਸੀ ਕਿ ਮੇਰਾ ਬੇਟਾ ਵੀ ਬਾਹਰ ਕਿਤੇ ਸੈਟਲ ਹੋ ਜਾਏਗਾ ਅਤੇ ਪੰਜਾਬ ਦੀ ਪੇਟ ਨਹੀਂ ਚੜੇਗਾ। ਲੇਕਿਨ ਮੈਨੂੰ ਨਹੀਂ ਸੀ ਪਤਾ ਕਿ ਉਹ PR ਹੁਣ ਤੋਂ ਬਾਅਦ ਜਦੋਂ ਆਏਗਾ ਔਰ ਵਾਪਸ ਨਹੀਂ ਜਾਏਗਾ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਲੇ ਮਹੱਲੇ ਦੇ ਮੌਕੇ 'ਤੇ ਇੱਕ ਨੌਜਵਾਨ ਪ੍ਰਦੀਪ ਸਿੰਘ ਦਾ ਕਤਲ ਹੋ ਗਿਆ ਹੈ। ਪੁਲਿਸ ਅਜੇ ਇਸ ਮਾਮਲੇ ਦੀ ਜਾਂਚ ਹੈ। ਪਰਿਵਾਰਕ ਮੈਂਬਰ ਔਰ ਉਹਨਾਂ ਦੇ ਦੋਸਤ ਮਿੱਤਰ ਮੇਰੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਪ੍ਰਦੀਪ ਸਿੰਘ ਜੀ ਪਿਤਾ ਜੀ ਨੇ ਉਹਨਾਂ ਨਾਲ ਗੱਲ ਕਰਦੇ, ਸਰਦਾਰ ਗੁਰਬਖਸ਼ ਸਿੰਘ ਹੋਰੀ। ਗੁਰਬਖਸ਼ ਸਿੰਘ ਜੀ, ਮੈਂ ਥੋੜ੍ਹੇ ਤੁਹਾਡੇ ਪਰਿਵਾਰਕ ਪਿਛੋਕੜ ਬਾਰੇ ਜਾਣਨਾ ਚਾਹੂੰਗਾ ਕਿ ਤੁਸੀਂ ਕੀ ਕਰਦੇ ਹੈਗੇ ਹੋ ਔਰ ਪ੍ਰਦੀਪ ਇੰਡੀਆ ਵਾਪਸ ਕਦੋਂ ਆਇਆ, ਕਦੋਂ ਕੈਨੇਡਾ ਗਿਆ ਸੀ? ਮੈਂ ਇੰਡੀਅਨ ਆਰਮੀ 'ਚ ਸਰਵਿਸ ਕਰਦਾ ਔਰ ਪ੍ਰਦੀਪ 2016 'ਚ ਸਟੱਡੀ ਬੇਸ 'ਤੇ ਕੈਨੇਡਾ ਗਿਆ ਸੀ ਔਰ ਇੱਕ ਵਾਰੀ 2019 ਦੇ ਵਿੱਚ ਉਹ 1 ਮਹੀਨੇ ਵਾਸਤੇ ਆਇਆ ਸੀ, ਉਦੋਂ ਵਰਕ ਪਰਮਿਟ 'ਤੇ ਹੋਇਆ ਸੀ। ਹੁਣ ਉਹ PR ਹੋਣ 'ਤੇ 27 ਨੂੰ ਇੱਥੇ ਆਇਆ ਸੀ ਇੰਡੀਆ। ਉਹਨੇ ਜਨਵਰੀ 'ਚ ਵਾਪਸ ਜਾਣਾ ਸੀ, ਲੇਕਿਨ ਉਹ ਹੋਲੇ ਮਹੱਲੇ ਨੂੰ ਲੈ ਕੇ ਔਰ ਕੁਛ ਇੱਥੇ ਕੋਰਸ ਕਰਨ ਦੀ ਚਾਹਤ ਨੂੰ ਲੈ ਕੇ ਮੈਨੂੰ ਕਹਿੰਦਾ ਕਿ ਮੇਰੀ ਸੀਟ ਅੱਗੇ ਕਰਵਾ ਦਿਉ, ਅਤੇ ਹੁਣ ਉਹਨੇ 17 ਨੂੰ ਉਹਨੇ ਵਾਪਸ ਜਾਣਾ ਸੀ, ਲੇਕਿਨ ਹੋਲੇ ਮਹੱਲੇ ਤੋਂ ਵਾਪਸ ਨਹੀਂ ਪਰਤਿਆ। ਜਿਵੇਂ ਤੁਸੀਂ ਦੱਸਿਆ, ਤੁਸੀਂ ਇੱਥੇ ਸੀਗੇ ਜਾਂ ਤੁਸੀਂ ਯੂਨਿਟ 'ਚ ਸੀਗੇ ਆਪਣੇ, ਤੁਹਾਨੂੰ ਕਿੱਦਾਂ ਪਤਾ ਲੱਗਾ ਇਸ ਇੰਸੀਡੈਂਟ ਦਾ ਜੀ? ਮੈਂ ਪਹਿਲਾਂ ਤੋਂ ਛੁੱਟੀ 'ਤੇ ਸੀ, ਇੱਥੇ ਕੁਛ ਲੋਕ ਉਹਦੇ ਨਾਨਕਿਆਂ ਤੋਂ ਆਏ ਹੋਏ ਸੀ। ਜਦੋਂ ਉਹਨਾਂ ਨੇ ਦੇਖਿਆ ਤਾਂ ਉਹਨਾਂ ਨੇ ਇੱਥੇ ਫੋਨ ਕੀਤਾ, ਨਾ ਮੈਨੂੰ ਕੀਤਾ, ਔਰ ਮੈਨੂੰ ਦੱਸਿਆ ਗਿਆ ਕਿ ਉਹਦੇ ਸੱਟਾਂ ਲੱਗ ਗਈਆਂ, ਕੋਈ ਝਗੜਾ ਹੋ ਗਿਆ। ਮੈਂ ਉਸੇ ਟਾਈਮ ਹੀ, ਮੈਂ ਔਰ ਮਿਸਿਜ਼ ਦੋਨੋਂ ਸੀ ਘਰ, ਕਿਸੇ ਨੂੰ ਦੱਸਿਆ ਨਹੀਂ। 11 ਵਜੇ ਦਾ ਟਾਈਮ ਸੀ, 11:15 ਦਾ ਸੀ, ਉਦੋਂ ਹੀ ਚੱਲ ਪਏ ਉੱਥੋਂ। ਲੇਕਿਨ 1.25-2 ਘੰਟੇ ਤੋਂ ਬਾਅਦ ਮੈਨੂੰ ਫੋਨ ਆਇਆ, ਜਦੋਂ ਰੋਣ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਮੈਨੂੰ, ਕਹਿੰਦੇ ਕਿ ਪ੍ਰਦੀਪ ਸਿੰਘ ਦੁਨੀਆਂ 'ਚ ਨਹੀਂ ਰਿਹਾ। ਇਹ ਜਿਹੜੇ ਫੋਨ ਸੀ ਮੈਨੂੰ, ਜਿਹੜੇ ਨਾਨਕੇ ਤੋਂ ਹੀ ਆ ਰਹੇ ਸੀ, ਉਹਨਾਂ ਨੂੰ ਲੋਕ ਇੱਥੋਂ ਇਨਫੋਰਮੇਸ਼ਨ ਉਹਨਾਂ ਦੇ ਜਿਹੜੇ ਪਿੰਡ ਦੇ ਲੋਕ ਸੀ ਉਹ ਦੇ ਰਹੇ। ਤੁਸੀਂ ਜਿਵੇਂ ਗੁਰਦਾਸਪੁਰ ਨੂੰ ਸੰਬੰਧਿਤ ਹੈ, ਹੋਲੇ ਮਹੱਲੇ ਦੇ ਉੱਤੇ ਕਦੋਂ ਉਹ ਆਇਆ, ਕੀ ਉਹਦੀ ਸੋਚ ਸੀਗੀ ਇੱਥੇ ਆਉਣ, ਜਦੋਂ ਤੁਹਾਡੇ ਨਾਲ ਗੱਲਬਾਤ ਹੋਈ ਹੋਣੀ ਘਰੋਂ ਇੱਥੇ ਆਉਣ ਦੇ ਲਈ? ਬਸ ਉਹੀ ਇਹਨਾਂ ਦਾ ਕਿ ਮੈਂ ਬਹੁਤ ਦੇਰ ਤੋਂ ਹੋਲੇ ਮਹੱਲਾ ਨਹੀਂ ਆਇਆ ਇੱਥੇ, ਹੁਣ ਮੈਂ ਛੁੱਟੀ ਐਤਕੀ ਆਇਆ, ਮੈਂ ਇੱਥੇ ਹੋਲਾ ਮਹੱਲਾ ਮਨਾ ਕੇ ਜਾਵਾਂਗਾ। ਔਰ ਇੱਥੇ ਮੈਂ 2-4 ਦਿਨ ਬੁੱਢਾ ਦਲ ਦੀ ਛਾਉਣੀ ਦੇ ਵਿੱਚ ਸੇਵਾ ਕਰਨੀ ਹੈ, ਔਰ ਇਹੀ ਕਹਿ ਕੇ ਮੈਨੂੰ ਉਹ ਪਹਿਲਾਂ ਤੋਂ ਆ ਗਿਆ ਕਿ ਮੈਂ ਇੱਥੇ ਦਲ ਦੇ ਵਿੱਚ 9 ਦਿਨ ਰਹਿਣਾ। ਇੱਥੇ ਆਉਣ ਤੋਂ ਬਾਅਦ ਉਹਨੇ ਮੈਨੂੰ ਕਾਲ ਕੀਤੀ ਕਿ ਡੈਡੀ ਮੈਂ ਇੱਥੇ ਰੂਮ ਲੈ ਲਿਆ, ਮੇਰੀ ਮੰਮੀ ਠੀਕ ਨਹੀਂ ਰਹਿੰਦੀ, ਉਹਨਾਂ ਨੂੰ BP ਔਰ ਸ਼ੂਗਰ ਦੀ ਪ੍ਰੋਬਲਮ ਹੈ, ਤਾਂ ਉਹ ਕਹਿੰਦਾ ਮੰਮਾ ਨੂੰ ਨਾਲ ਲਾਇਓ, ਤੁਸੀਂ ਰੂਮ 'ਚ ਰਹਿ ਜਾਓ, ਅਸੀਂ ਛਾਉਣੀ 'ਚ ਰਹਿਣਾ ਹੁੰਦਾ, ਮੇਰੇ ਕੋਲ ਕਮਰਾ ਹੈਗਾ, ਤੁਸੀਂ ਵੀ ਕੱਲ੍ਹ ਆ ਜਾਓ, ਹੋਲਾ ਮਹੱਲਾ ਵੇਖ ਕੇ ਚੱਲ ਜਾਓ। ਲੇਕਿਨ ਮੈਨੂੰ ਨਹੀਂ ਸੀ ਪਤਾ ਕਿ ਉਹ ਮੈਨੂੰ ਰਾਤ ਨੂੰ ਹੀ ਉੱਥੋਂ ਚੱਲਣਾ ਪੈ ਜਾਏਗਾ। ਤੁਸੀਂ ਆਉਂਦਾ, ਤੁਹਾਡਾ ਪ੍ਰੋਗਰਾਮ ਸੀਗਾ? ਮੇਰਾ ਸਵੇਰ ਮਾਰਨਿੰਗ ਮੈਂ 5 ਵਜੇ ਚੱਲਣਾ ਸੀ, 9-10 ਵਜੇ ਮੈਂ ਕਿਹਾ ਵੀ ਸ਼ਾਮ ਨੂੰ 5:30 ਵਜੇ ਮੇਰੀ ਗੱਲ ਹੋਈ ਹੈ, ਔਰ ਮੈਂ ਦੱਸਿਆ ਮੈਂ ਸਵੇਰੇ ਚੱਲਾਂਗੇ, 9-10 ਵਜੇ ਤੇਰੇ ਕੋਲ ਪਹੁੰਚ ਜਾਵਾਂਗੇ। ਕਹਿੰਦੇ ਠੀਕ ਹੈ, ਤੁਸੀਂ ਆ ਜਾਓ। ਕਿਸ ਚੀਜ਼ ਦੀ ਪ੍ਰਦੀਪ ਨੇ ਪੜ੍ਹਾਈ ਕੀਤੀ ਹੋਈ ਸੀਗੀ ਔਰ ਕੈਨੇਡਾ ਫਿਰ ਉਹ ਕਿੱਦਾਂ ਮੂਵ ਹੋਇਆ, ਕਿ ਜਾਂ ਤਾਂ ਹਾਇਰ ਸਟੱਡੀ ਵਾਸਤੇ ਜਾਂ ਫਿਰ ਉੱਥੇ ਪੱਕੇ ਤੌਰ 'ਤੇ ਰਹਿਣ ਵਾਸਤੇ? ਦੇਖੋ ਜੀ, ਹਰ ਇੱਕ ਮਾਂ ਬਾਪ ਆਪਣੇ ਬੱਚੇ ਨੂੰ ਇੰਡੀਆ 'ਚੋਂ ਇਸੇ ਕਰਕੇ ਭੇਜਦਾ ਜੋ ਪ੍ਰਦੀਪ ਨਾਲ ਹੋਇਆ, ਔਰ ਮੈਂ ਵੀ ਇਸੇ ਸੋਚ ਨਾਲ ਭੇਜਿਆ। ਇੱਥੋਂ ਦੇ ਬੱਚੇ ਨਸ਼ਿਆਂ ਨਾਲ ਜਦੋਂ ਗੁੱਟ ਦੇਖਦੇ ਆ ਜਾਂ ਬੱਚਿਆਂ ਦੇ ਲੜਾਈ ਝਗੜੇ ਬਾਹਰ ਦੇਖਦੇ ਆ, ਤਾਂ ਹਰ ਇੱਕ ਮਾਂ ਪਿਓ ਕਹਿੰਦਾ ਕਿ ਮੇਰਾ ਬੱਚਾ ਸੁਰੱਖਿਅਤ ਰਹੇ। ਬਾਹਰ ਦਾ ਚੰਗਾ ਭਵਿੱਖ ਹੋਣ ਦੇ ਕਾਰਨ, ਚੰਗਾ ਪ੍ਰਸ਼ਾਸਨ ਹੋਣ ਦੇ ਕਾਰਨ, ਇਹ ਸੋਚ ਕੇ ਮੈਂ ਵੀ ਉਹਨੂੰ ਬਾਹਰ ਭੇਜਿਆ ਸੀ ਕਿ ਮੇਰਾ ਬੇਟਾ ਵੀ ਬਾਹਰ ਕਿਤੇ ਸੈਟਲ ਹੋ ਜਾਏਗਾ ਅਤੇ
ਪੰਜਾਬ ਦੀ ਪੇਟ ਨਹੀਂ ਚੜ੍ਹੇਗਾ, ਲੇਕਿਨ ਮੈਨੂੰ ਨਹੀਂ ਸੀ ਪਤਾ ਕਿ ਉਹ ਪੀ ਆਰ ਹੁਣ ਤੋਂ ਬਾਅਦ ਜਦੋਂ ਆਏਗਾ ਔਰ ਵਾਪਸ ਨਹੀਂ ਜਾਏਗਾ। ਤੁਹਾਡੀ ਬੇਟੀ ਵੀ ਕੈਨੇਡਾ ਹੀ ਹੈ ਜੀ? ਦੋਨੋਂ ਭੈਣ ਭਾਈ ਇਕੱਠੇ ਹੀ ਰਹਿੰਦੇ ਸੀ। ਜਦੋਂ ਤੱਕ ਦੋਸ਼ੀ ਫੜੇ ਨਹੀਂ ਜਾਂਦੇ, ਨੋਮੀਨੇਟ ਪਰਚਾ ਨਹੀਂ ਹੋ ਜਾਂਦਾ, ਅਸੀਂ ਡੈੱਡ ਬੋਡੀ ਲੈ ਕੇ ਨਹੀਂ ਜਾਵਾਂਗੇ। ਅਸੀਂ ਡੈੱਡ ਬੋਡੀ ਉਦੋਂ ਸੰਸਕਾਰ ਕਰਾਂਗੇ ਜਦੋਂ ਨੋਮੀਨੇਟ ਪਰਚਾ ਹੋ ਜਾਏਗਾ, ਅਣਪਛਾਤਿਆਂ ਤਾਂ ਨਹੀਂ। ਉਦੋਂ ਤੱਕ ਅਸੀਂ ਇੱਥੇ ਹਾਂ, ਅਸੀਂ ਇੱਥੇ ਇੰਤਜ਼ਾਰ ਕਰਾਂਗੇ ਜਦੋਂ ਤੱਕ ਸਾਨੂੰ ਇਨਸਾਫ਼ ਨਹੀਂ ਮਿਲਦਾ। ਅਸੀਂ ਇਨਸਾਫ਼ ਵਾਸਤੇ ਪੁਲਿਸ ਨਾਲ ਰਾਬਤਾ ਕਾਇਮ ਕਰਨਾ ਆ। ਟਾਈਮ ਪੀਰੀਅਡ ਦਿੱਤਾ, ਤੁਸੀਂ ਟਾਈਮ ਦਿੱਤਾ ਕੋਈ ਪੁਲਿਸ ਨੂੰ? ਦੇਖੋ ਜੀ, ਇਹ ਇਨਵੈਸਟੀਗੇਸ਼ਨ ਹੈ, ਇਹਦੇ ਵਿੱਚ ਟਾਈਮ ਬਾਊਂਡ ਨਹੀਂ ਹੋ ਸਕਦਾ। ਸਪੋਜ਼ ਕਰ ਲਓ ਮੇਰੇ 'ਤੇ ਪਰਚਾ, ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਕਿ ਮੈਂ ਹਾਂ ਕ੍ਰਿਮੀਨਲ, ਮੈਂ ਨੇਪਾਲ ਤੋਂ ਫਲਾਈਟ ਫੜ ਕੇ ਜਾ ਕੇ ਸਿੰਗਾਪੁਰ ਚਲ ਜਾਊਂਗਾ, ਕੌਣ ਕਹੋ? ਟਾਈਮ ਤਾਂ ਲੱਗ ਸਕਦਾ ਥੋੜ੍ਹਾ ਬਹੁਤਾ। ਹਾਂਜੀ, ਉਹ ਆਏ ਸੀਗੇ ਜੀ, ਉਹਦੀ ਅਪਡੇਟ ਲੈਣ ਵਾਸਤੇ ਆਏ ਸੀਗੇ ਕਿ ਜਿਹੜਾ ਉਹ ਕੇਸ ਹੈਗਾ ਉਹਦੇ ਵਿੱਚ ਕੀ ਬਣ ਰਿਹਾ, ਕੀ ਚੱਲ ਰਿਹਾ ਹੈਗਾ। ਉਹਨਾਂ ਨੂੰ ਅਪਡੇਟ ਕੀਤਾ ਹੈਗਾ ਕਿ ਲੈਸ ਦੈਨ 24 ਆਵਰਸ ਨੂੰ ਹੋ ਗਿਆ ਸੀ, ਟਰੇਸ ਹੋ ਗਿਆ ਸੀ, ਪਤਾ ਲੱਗ ਗਿਆ ਸੀਗਾ ਕਿ ਕੌਣ ਬੰਦੇ ਹੈਗੇ ਆ ਕਿੱਦਾਂ। ਉਹਨੂੰ ਬਸ ਹੋਰ ਥੋੜ੍ਹਾ ਜਿਹੜਾ ਇਨਵੈਸਟੀਗੇਸ਼ਨ ਜਾਰੀ ਹੈਗੀ, ਉਹਦੇ ਬਾਰੇ ਉਹ ਅਪਡੇਟ ਲੈਣ ਆਏ ਸੀਗੇ, ਉਹ ਅਸੀਂ ਉਹਨਾਂ ਨੂੰ ਅੱਜ ਨੂੰ ਅਪਡੇਟ ਦਿੱਤਾ ਹੈਗਾ ਜੀ। ਅਰੈਸਟ ਦੇਖੋ ਜੀ ਕਿ ਉਹ ਜਿਹੜਾ SHO ਜਿਹੜਾ ਬੰਦਾ ਹੈਗਾ ਉਹ PGI ਦਾਖਲ ਹੈਗਾ, ਉਹਦੀਆਂ 2 ਸਰਜਰੀਜ਼ ਹੋਈਆਂ ਬੈਕ ਟੂ ਬੈਕ, ਇੱਕ ਕੱਲ੍ਹ ਹੋਈ ਸੀ, ਇੱਕ ਪਰਸੋਂ ਹੋਈ ਸੀਗੀ, ਅਤੇ ਉੱਥੇ ਗਾਰਦ ਲੱਗੀ ਹੋਈ ਹੈਗੀ ਆ, ਅਤੇ ਉਹਦੇ ਕੋਲ ਹੀ ਅਗਲੀ ਪੁੱਛ ਪੜਤਾਲ ਕੀਤੀ ਜਾ ਰਹੀ ਆ, ਅਤੇ SHO ਨੂੰ ਕੋਈ ਗਾਰਦ ਲੱਗੀ, ਦੈਟ ਮੀਨਸ ਉਹ ਕਸਟਡੀ 'ਚ ਹੀ ਹੈ ਇੱਕ ਤਰ੍ਹਾਂ ਦਾ, ਅਤੇ ਉਹ ਅਰੈਸਟ ਜਦੋਂ ਉਹਦਾ ਹੋਊਗੀ ਅਰੈਸਟ ਉਹਦੀ ਆਫਿਸ਼ੀਅਲੀ ਫਿਰ ਤੁਹਾਨੂੰ ਦੱਸ ਦਿਆਂਗੇ। ਇਹ ਦੇਖੋ ਜੀ, ਇਟਸ ਅ ਮੈਟਰ ਆਫ ਇਨਵੈਸਟੀਗੇਸ਼ਨ, ਇਹ ਚੱਲਦਾ ਪਿਆ, ਤੁਹਾਨੂੰ ਜਲਦੀ ਹੀ ਮੇਰਾ ਖਿਆਲ ਕੱਲ੍ਹ ਜਾਂ ਪਰਸੋਂ ਤੱਕ SSP ਕੱਲ੍ਹ ਸ਼ਾਮ ਤੱਕ ਹੀ ਸ਼ਾਇਦ SSP ਸਾਹਿਬ ਤੁਹਾਨੂੰ ਇਹਦੇ ਬਾਰੇ ਬਰੀਫ ਕਰ ਦੇਣਗੇ, ਬਿਕੋਜ਼ ਟੂ ਅਰਲੀ ਹਲੇ ਫਿਰ ਉਹ ਦੋਸ਼ੀਆਂ ਨੂੰ ਇਹਦਾ ਫਾਇਦਾ ਹੋ ਸਕਦਾ ਹੈਗਾ।